लो जी आ गया अपना जहाज ते गेड़ा दे के उतरता थे। क्यों ये टिकट आपकी वजह से मिला है, अगर आप ना होते तो मुश्किल था। टाइम हो गया 1:29 ते जहाज उड़ रहा साढ़े इतो ये बहर लस रह गया। सामने हैलीपैड दिख रहे है ते जिथे जहाज ने उतरना है गोबिंद घाट। जगह हैगी है गुरुद्वारा गोबिंद धाम ते अज असी चले आ गुरुद्वारा गोबिंद घाट नूं जिहड़ा कि थले पैंदा। गोबिंद धाम हेमकुंड साहिब ते गोबिंद घाट दे विचाले पैंदा हैगा। ते पिछले व्लॉग जिन्हें देखिया उहदे च खुशी दी सेहत खराब हो गई सी जिहदे करके अज इहदे तों पैदल जाया नहीं जांदा थले। इहदे लई असी यूज़ करांगे अज हैलीकॉप्टर। हैलीकॉप्टर ते किन्ना खर्चा आउंदा, की टिकट है, कित्थों मिलदी है, किन्ना टाइम लाउंदा, सारा कुछ तुहानू अज दे इस व्लॉग च एक्सप्लेन करांगे। ते गुरुद्वारा साहिब च असी रहे सीगे 3 दिन गोबिंद धाम। ते बाकी असी फुल्लां दी घाटी भी जाना सीगा, वह भी साडा स्किप हो गया क्योंकि खुशी दी सेहत खराब होने दे कारण। वह क्यों ही वह भी तुहानू दसांगे अगे अगे। गुरु महाराज मेहर करन, वाहिगुरु सच्चे पातशाह, फिर आवांगे कदे। ते इह सीगा गोबिंद धाम गुरद्वारा साहिब। ते हुण आपां चलें बाहरले पासे ते इत्थे कमरे वगैरह मिलदे हुंदे। हुण ना संगत तां नहीं हैगी क्योंकि अद्धी संगत उपर गई हुई है, हजे हेठ आली ने हेठ आउणा। बाजार विचों दी लंघ के घट्टो घट 1 किलोमीटर बाहर जाके ते उत्थे जाके हैलीकॉप्टर मिलदा हैगा। हुण देख लो बिल्कुल भी रश नहीं हैगा इत्थे, कोई संगत नहीं क्योंकि जिहड़ी हेठां तों गोबिंद घाट तों संगत आउणी उह हजे पहुंची नहीं इत्थे। ते इधरले हेमकुंड साहिब गए हुए उपर दर्शन करन, दिने इत्थे कोई संगत भी नहीं हुंदी ते शाम नूं इत्थे पैर धरन नूं जगह नहीं हुंदी, इन्ना मतलब इन्नी संगत आ जांदी, इन्ना रश हो जांदा। आ देखो कुछ संगतां थलों आ रही हुणे पहुँच गई हुणे, सवेरे 4 बजे चले हुणे मैनूं लगता। तो असी जा रहे हैं वापस, अज 3 दिन इत्थे रहे सीगे। जे ना गुरद्वारा साहिब रूम नहीं लैना तुसीं ते तां बाहर भी लै सकदे हो, बहुत सारे इत्थे गैसट हाउस जां होटल बने हुए है गोबिंद धाम दे विच। वैसे गुरद्वारा साहिब भी रूम किवें मिलदा है, किन्ने च मिलदा, वह सारा कुछ मैं पिछले व्लॉग च अपने च एक्सप्लेन किया हुआ पूरी हेमकुंड साहिब की सीरीज दे विच, उत्थे जाके देख सकदे हो। ना इत्थे होटल आ, इन्हां नालों रूम मैं तुहानू फिर सुजैसट करदा कि गुरद्वारा साहिब लै लियो। गुरद्वारा साहिब साफ सुथरे ज़्यादा रूम, तो इत्थे सलाब वाली है होटलों क्योंकि मीह पैंदा रहिंदा बहुता समा है ना, तां करके साफ सफाई प्रॉपर हुंदी नहीं हैगी। तकरीबन हर होटल च रूम इत्थे वाधू है। जे असी थल्ले उतरना हुंदा तां लगदे सानू घट्टो घट्ट 4 घंटे। ये देखो लिखे ना गोबिंद धाम 14 किलोमीटर इतों, गोबिंद घाट 14 किलोमीटर है, तो घट्टो घट्ट 4 घंटे लगने से। हैलीकॉप्टर से घट समा लगता मेरे ख्याल 2-3 मिनट ही लगते हैं, तो 3 मिनट चला आता है ना। ये 14 किलोमीटर के सफर लिए वैसे तो हर एक का अलग अलग स्टैमिना होंगे, कोई किन्ने टाइम चाहता कोई किन्ने टाइम चाहता। वैसे मोस्टली 3 तो 4 घंटे लगते हैं थले उतरन, तो असी वैसे तुर के जा सकते सी पर कल की हुआ जो हेमकुंड साहब गए थे एक तो ट्रैक करके साथ मतलब गर्मी आई हुई सी, शरीर गर्म सीगा, उत्तों मीह पैंदा रहा 5-6 घंटे। वह मीह करके जिमें अपने पिंडां च भी आप कम कार करते हैं सिर च पानी पै जाता है ना, तो सारा मतलब सेहत खराब हो जाती है। तो थले उतरना भी बहुत औखा सी क्योंकि कला चढ़न लई नहीं जोर लगता, थले उतरन लई भी बहुत जोर लगता हुंदा। इस करके फिर असीं सोचिया बॉडी कंट्रोल करके रखनी पैंदी है, ते बॉडी कंट्रोल तां होगी जे तुहाडे च समर्था होवे उहनूं कंट्रोल करने। फिर तां करके असीं सोचिया भी हैलीकॉप्टर करदे आं ते नाले चल राइड हो जू, बाकी संगतां नूं भी सारिआं नूं पता लग जूगा भी की खर्चा आउंदा है ना। ते इह फुल्लां वाली घाटी जाणा सी उह भी साडा विच रहि गिआ, स्किप हो गिआ, ते साडे कोल कैश भी खत्म हो गिआ सीगा इत्थे आउण लई, उह भी इक हल कीता। उह जी भाई गौरव ਇਹ ਰਹਿੰਦਾ ਇੱਥੇ ਗੋਬਿੰਦ ਧਾਮ ਪੁੱਲਨਾ ਵਿਲੇਜ ਹੈ ਨਾ ਇਹਦਾ, ਜਿਹੜਾ ਗੋਬਿੰਦ ਘਾਟ ਕੋਲੇ ਪਿੰਡ ਹੈ ਪੁੱਲਨਾ, ਪਰ ਇਹ ਰਹਿੰਦਾ ਇੱਥੇ ਹੈ। ਇਹਦਾ ਯੂਟਿਊਬ ਚੈਨਲ ਹੈਗਾ ਉੱਤਰਾਖੰਡ ਵਾਲਾ ਐਕਸਪਲੋਰਰ। ਤੇ ਇਹ ਬਾਈ ਵੈਸੇ ਤਾਂ ਹੇਮਕੁੰਡ ਸਾਹਿਬ ਦੀਆਂ ਸਾਰੀਆਂ ਵੀਡੀਓ ਵੀ ਪਾਉਂਦਾ ਹੈਗਾ, ਉਹ ਜ਼ਰੂਰ ਦੇਖ ਲਓ ਬਾਈ ਦੇ ਚੈਨਲ 'ਤੇ ਜਾ ਕੇ, ਅਤੇ ਮਦਦ ਵੀ ਕਰਦੇ ਇੱਥੇ ਆਏ ਦੀ। ਸਾਡੇ ਕੋਲ ਹੈਲੀਕਾਪਟਰ 'ਤੇ ਜਾਣ ਨੂੰ ਕੈਸ਼ ਨਹੀਂ ਸੀ ਕਿਉਂਕਿ ਇੱਥੇ ਯਹਾਂ ਏਟੀਐਮ ਨਹੀਂ ਹੈ ਨਾ, ਕੋਈ ਵੀ ਏਟੀਐਮ ਨਹੀਂ ਹੈ, ਅਤੇ ਇੱਥੇ ਸਾਡੇ ਕੋਲ ਕੋਈ ਕੈਸ਼ ਨਹੀਂ ਸੀ। ਇਹਨੇ ਬਾਈ ਨੂੰ ਮੈਂ ਮੈਸੇਜ ਕੀਤਾ ਯੂਟਿਊਬਰ ਹੋਣ ਦੇ ਨਾਂ 'ਤੇ, ਅਤੇ ਇਹਨੇ ਮਦਦ ਕੀਤੀ, ਹੁਣ ਪੈਸੇ ਲੈ ਕੇ ਆਇਆ ਸਾਡੇ ਲਈ। ਮੈਂ ਇਹਨੂੰ ਅਕਾਊਂਟ 'ਚ ਪਾਊਂਗਾ 10,000 ਰੁਪਏ ਤੋਂ ਲਿਆ ਟਿਕਟ ਲੈਣ ਲਈ ਕਿਉਂਕਿ ਮੇਰੇ ਕੋਲ ਇੰਨਾ ਕੈਸ਼ ਮੈਂ ਉੱਪਰ ਲੈ ਕੇ ਨਹੀਂ ਸੀ। ਥੈਂਕ ਯੂ ਸੋ ਮੱਚ, ਆਪ ਸਾਥ ਮੈਂ ਚਲੋਗੇ ਵਹਾਂ ਤੱਕ? ਮੈਂ ਆਪਕੋ ਡਰੋਪ ਕਰਕੇ ਆ ਜਾਊਂਗਾ। ਇਹ ਬਾਈ ਸਾਨੂੰ ਡਰੋਪ ਕਰਕੇ ਆਊਗਾ ਉੱਥੇ ਜਾ ਕੇ, ਚਲੋ ਚਲੀਏ ਸਰ। ਹਾਂ ਇਹ
ਤੇ ਸਾਨੂੰ ਨਾ ਸਾਡੇ ਵੀ ਸਬਸਕ੍ਰਾਈਬਰਸ ਨੇ ਮੈਸੇਜ ਕੀਤਾ ਸੀਗਾ ਕਿ ਇੱਕ ਉੱਤਰਾਖੰਡ ਵਾਲਾ ਐਕਸਪਲੋਰਰ ਹੈ ਉਹਨੂੰ ਜ਼ਰੂਰ ਮਿਲ ਕੇ ਆਇਓ ਤੁਸੀਂ ਤੇ ਅਸੀਂ ਫਿਰ ਮਿਲੇ ਵੀ ਸੀ ਪਹਿਲਾਂ ਇੱਕ ਦੋ ਵਾਰ ਸ਼ੁਰੂ 'ਚ ਮਿਲੇ ਸੀ ਇਸ ਤੋਂ ਜਿੱਦਣ ਅਸੀਂ ਆਏ ਸੀ ਉੱਦਣ ਹੀ ਮਿਲੇ ਸੀ ਪਰ ਫਿਰ ਜਦੋਂ ਹੈਲੀਕਾਪਟਰ 'ਤੇ ਜਾਣ ਦਾ ਸਾਡਾ ਸੀਨ ਬਣ ਗਿਆ ਅਤੇ ਫਿਰ ਕੈਸ਼ ਨਹੀਂ ਸੀਗਾ ਫਿਰ ਬਾਈ ਨੂੰ ਮੈਂ ਫੋਨ ਕੀਤਾ ਬਾਈ ਨੇ ਇਮੀਡੀਏਟਲੀ ਹੱਲ ਕਰਕੇ ਦਿੱਤਾ ਹੈ ਨਾ ਅਤੇ ਮੈਂ ਕਿਹਾ ਗੂਗਲ ਪੇ ਜਾਂ ਹੋਰ ਕਰ ਦੂੰਗਾ ਅਤੇ ਸਾਰਾ ਉਹ ਏਰੀਆ ਜਿੱਥੋਂ ਦੀ ਅਸੀਂ ਲੰਘ ਰਹੇ ਹਾਂ ਇੱਧਰ ਅੱਗੇ ਜਾ ਕੇ ਹੈਲੀਪੈਡ 1 ਕਿਲੋਮੀਟਰ ਬਾਹਰ ਹੈ ਨਾ ਹੈਲੀਪੈਡ 600 ਮੀਟਰ 600 ਮੀਟਰ ਓਕੇ ਜੰਗਲ ਵਿੱਚ ਉਹਦੇ ਨਾਲ ਥੋੜ੍ਹਾ ਜਿਹਾ ਰਸਤਾ ਬਸ ਉੱਤਰ ਕੇ ਤੁਸੀਂ ਸਾਹਮਣੇ ਤੁਹਾਨੂੰ ਖੁੱਲ੍ਹਾ ਮੈਦਾਨ ਦਿਖਣ ਲੱਗ ਜਾਂਦਾ ਅਤੇ ਇੱਥੇ ਟੈਂਟ ਵਗੈਰਾ ਵੀ ਲੱਗੇ ਹੋਏ ਰਹਿਣ ਲਈ ਇਸ ਤਰ੍ਹਾਂ ਦੀ ਨਾ ਖੁੱਲ੍ਹੀ ਵਾਦੀ ਆ ਜਾਂਦੀ ਅੱਗੇ ਜਾ ਕੇ ਸਾਰੀ ਇਹਦਾ ਨਾਮ ਹੈ ਕਾਂਜ਼ਲਾ ਹੈਲੀਪੈਡ ਜਿੱਥੇ ਹੈਲੀਕਾਪਟਰ ਉੱਤਰਦਾ ਉਹ ਸਾਹਮਣੇ 2 ਹੈਲੀਪੈਡ ਬਣੇ ਹੋਏ ਆ ਉੱਥੇ ਹੈਲੀਕਾਪਟਰ ਉੱਤਰਦਾ ਅੱਗੇ ਅਤੇ ਸਾਰੀਆਂ ਹਟਸ ਬਣੀਆਂ ਹੋਈਆਂ ਮਤਲਬ ਟੈਂਟ ਬਣੇ ਹੋਏ ਆ ਜਦੋਂ ਸੰਗਤ ਜ਼ਿਆਦਾ ਆ ਜਾਂਦੀ ਹੈ ਅਤੇ ਉਦੋਂ ਇਹ ਹੁੰਦਾ ਹੈਗਾ ਵੀ ਰਹਿਣ ਨੂੰ ਕਈ ਵਾਰੀ ਜੇ ਉੱਥੇ ਨਹੀਂ ਮਿਲਦਾ ਜਾਂ ਪਰਸਨਲੀ ਤੁਸੀਂ ਇੱਥੇ ਰਹਿਣਾ ਹੋਵੇ ਤੁਹਾਨੂੰ ਇਹ ਜਗ੍ਹਾ ਪਸੰਦ ਹੋਵੇ ਤਾਂ ਇੱਥੇ ਟੈਂਟ ਕਰਕੇ ਰਹਿ ਸਕਦੇ ਹੋ ਫੋਟੋ ਛੱਡੋ ਲਾਈਫ ਟਾਈਮ ਮੈਮਰੀ ਹੋ ਗਈ ਹੁਣ ਠੀਕ ਹੈ ਕਿੱਥੋਂ ਆਏ ਪਟਿਆਲੇ ਤੋਂ ਕਰਦਾ ਸਾਡੇ ਘਰੋਂ ਹੀ ਨਹੀਂ ਠੀਕ ਹੈ ਜੀ ਹੈ ਵੈਸੇ ਇੱਥੇ ਆ ਮਿੰਨੀ ਹੈਲੀਕਾਪਟਰ ਵੀ ਚੱਲਦੇ ਆ ਅਤੇ ਇਹਨਾਂ ਨੂੰ ਵੀ ਕਰ ਸਕਦੇ ਹੋ ਤੁਸੀਂ ਇਹ ਲੈਂਦੇ ਆ 1900 ਰੁਪਏ ਮੇਰੇ ਖਿਆਲ 'ਚ ਥੱਲੇ ਜਾਣ ਦਾ ਅਤੇ ਇਹਦੇ 'ਤੇ ਸਾਡਾ ਸੈੱਟ ਨਹੀਂ ਬੈਠਣਾ ਸੀ ਕਿਉਂਕਿ ਇਹ ਬਾਹਲਾ ਹਿਲਾਉਂਦੇ ਚਲਾਉਂਦੇ ਜਾਂਦੇ ਆ ਇਹ ਕਿਤਨੇ ਗੌਰਵ ਕਿਤਨਾ ਟਾਈਮ ਲਗਾਤੇ ਹੋਗੇ ਜੇ 2 ਘੰਟੇ ਤਾਂ 2 ਘੰਟੇ ਹੈ ਨਾ 2 ਘੰਟੇ ਲਾ ਦਿੰਦੇ ਹੋਣਗੇ ਅਤੇ ਜਿਹੜੀ ਟਿਕਟ ਮਿਲਦੀ ਆ ਹੈਲੀਕਾਪਟਰ ਦੀ ਉਹ ਇੱਥੋਂ ਮਿਲਦੀ ਆ ਸਾਹਮਣੇ ਵਾਲੇ 'ਚੋਂ ਕਈ ਵਾਰ ਤਾਂ ਮੌਕੇ 'ਤੇ ਮਿਲ ਜਾਂਦੀ ਹੈ ਕਈ ਵਾਰੀ ਵੇਟ ਕਰਨੀ ਪੈਂਦੀ ਆ ਵੈਸੇ ਤਾਂ ਟਿਕਟ ਕਹਿੰਦੇ ਵੀ ਔਨਲਾਈਨ ਵੀ ਮਿਲ ਜਾਂਦੀ ਹੈ ਪਰ ਇਹ ਔਨਲਾਈਨ ਕਰਦੇ ਨਹੀਂ ਹੈਗੇ ਸਿਰਫ ਕੈਸ਼ ਕਰਦੇ ਆ ਨਾ ਕਾਰਡ ਵੀ ਨਹੀਂ ਕਰਦੇ ਮੇਰੇ ਖਿਆਲ 'ਚ ਵੈਸੇ ਇਹਨਾਂ ਨੇ ਲਿਖਿਆ ਹੋਇਆ ਕਾਰਡ ਦਾ ਵੀ ਹਾਂ ਅਤੇ ਉਹ ਨੰਬਰ ਦਿੱਤਾ ਹੋਇਆ ਉੱਥੇ ਨੇੜੇ ਜਾ ਕੇ ਤੁਹਾਨੂੰ ਦਿਖਾਉਣਾ ਟਾਈਮ ਹੋਇਆ 12:30 ਅਜੇ ਜਿਹੜੀ ਉੱਪਰ ਸੰਗਤ ਗਈ ਹੋਈ ਹੈ ਹੇਮਕੁੰਡ ਸਾਹਿਬ ਵਾਲੀ ਉਹ ਉੱਪਰੋਂ ਵਾਪਸ ਨਹੀਂ ਆਈ ਹੋਣੀ ਜਿਨ੍ਹਾਂ ਨੇ ਨੀਚੇ ਜਾਣਾ ਹੈਗਾ ਤਾਂ ਕਰਕੇ ਰਸ਼ ਘੱਟ ਹੈ 3:00 ਵਜੇ ਰਸ਼ ਇੱਥੇ ਜ਼ਿਆਦਾ ਹੋ ਜਾਂਦਾ ਹੈਗਾ ਆਹ ਇਹਨਾਂ ਨੇ ਵੈਸੇ ਫੋਨ ਨੰਬਰ ਵੀ ਦਿੱਤੇ ਹੋਏ ਆ ਮੈਂ ਫੋਨ ਕਰਕੇ ਟਰਾਈ ਕੀਤਾ ਸੀ ਇਹ ਕਹਿੰਦੇ ਕੈਸ਼ ਔਨ ਦੀ ਸਪੋਟ ਵੀ ਇੱਥੇ ਆ ਕੇ ਟਿਕਟ ਕਰਾਓ ਅਤੇ ਉੱਥੋਂ ਕਹਿੰਦੇ ਅਸੀਂ ਮਤਲਬ ਔਨਲਾਈਨ ਵਗੈਰਾ ਟਿਕਟ ਨਹੀਂ ਕਰਦੇ ਅਤੇ ਜੇ ਤੁਸੀਂ 3:00 ਵਜੇ ਕਰਾਓਗੇ ਤਾਂ ਤੁਹਾਨੂੰ ਹੋ ਸਕਦਾ ਥੋੜ੍ਹਾ ਲਾਈਨ 'ਚ ਖੜ੍ਹਨਾ ਪੈ ਜੇ ਅਤੇ ਜਿਵੇਂ ਹੁਣ ਮੈਂ ਆ ਰਿਹਾ 12:30 ਵਜੇ ਇੱਥੇ ਕੋਈ ਰਸ਼ ਨਹੀਂ ਹੈਗਾ ਬਿਲਕੁਲ ਔਨ ਦੀ ਸਪੋਟ ਟਿਕਟ ਹੋ ਜੂਗੀ ਅਤੇ ਆਹ ਟਿਕਟਿੰਗ ਔਫਿਸ ਹੈ ਇੱਥੇ ਆਹ ਸਾਹਮਣੇ ਵਾਲੇ ਪਾਸੇ ਇੱਥੋਂ ਹੀ ਟਿਕਟ ਬਾਏ ਕਰ ਸਕਦੇ ਹਾਂ ਅਤੇ ਥੋੜ੍ਹਾ ਗੱਲ ਕਰਾਂ ਹੈਲੀਕਾਪਟਰ ਪੈਸੇ ਹੀ ਬਹੁਤ ਬਣਾਉਂਦਾ ਦੇਖੋ ਪੈਸੇ 2-2 ਹਜ਼ਾਰ ਦੀਆਂ ਗੁੱਟੀਆਂ ਗਣੀਆਂ ਜਾ ਰਹੀਆਂ ਬਾਈ ਜੀ ਕੀ ਹਾਲ ਨੇ ਸਤਿ ਸ਼੍ਰੀ ਅਕਾਲ ਠੀਕ ਹੋ ਜੀ ਅੱਛਾ ਟਿਕਟ ਮਿਲ ਜਾਏਗੀ ਟਿਕਟ ਮਿਲ ਜਾਏਗੀ ਸਰ ਅੱਛਾ ਧੰਨਵਾਦ ਜੀ 2 ਟਿਕਟਾਂ ਚਾਹੀਦੀਆਂ ਸਾਨੂੰ ਕਦੋਂ ਦੀ ਚਾਹੀਦੀ ਅੱਜ ਹੀ ਦੇ ਦਿਓ ਜੀ ਘੰਟੇ ਕੁ ਨੂੰ ਜਾਣਾ ਹੈਗਾ ਜਾ ਸਕਦੇ ਹਾਂ ਅਭੀ ਕੁਝ ਕਹਿ ਨਹੀਂ ਸਕਦੇ ਸਵੇਰੇ ਸਵੇਰੇ 6% ਜਾਂ 5% ਸਭ ਚੱਲੇਗਾ ਇੱਕ ਖੁਸ਼ੀ ਦਾ ਮੂੰਹ ਦੇਖੋ ਕਿਉਂਕਿ ਇਹ ਕਹਿੰਦੇ ਵੀ 10 ਮਿੰਟ ਸੋਰੀ ਅਸੀਂ ਦੋਨੇ ਜਾਣੇ ਹਾਂ ਹੈਲੀਕਾਪਟਰ ਤੇ ਹੋਰ ਕੋਈ ਹੈ ਨਹੀਂ ਕਹਿੰਦੇ ਜਿੰਨਾ ਟਾਈਮ ਬੰਦੇ ਨਹੀਂ ਪੂਰੇ ਹੁੰਦੇ ਅਸੀਂ ਟਿਕਟ ਨਹੀਂ ਦਿੰਦੇ ਤੁਰ ਕੇ ਜਾਣਾ ਪੈਣਾ ਖੁਸ਼ੀ ਮੈਂ ਨਹੀਂ ਜਾਂਦੀ ਹਾਂ ਤੁਰ ਕੇ ਜਾਣਾ ਪੈਂਦਾ ਮੈਂ ਕਿਹਾ ਸਾਈਆਂ 600 ਮੀਟਰ ਤੁਰੇ ਨਹੀਂ ਜਾਂਦੇ ਉਹਨਾਂ ਦੇ ਹਾੜੇ ਕੱਢੋ ਫਿਰ ਕਿ ਤੁਰਿਆ ਨਹੀਂ ਜਾਂਦਾ ਮੈਨੂੰ ਹੈਲੀਕਾਪਟਰ ਤੇ ਭੇਜੋ ਅੱਛਾ ਤੇ ਇਹ ਕਹਿੰਦੇ ਵੀ ਬੰਦੇ ਆ ਜਾਂਦੇ ਤੇ ਇੱਕ ਗੱਲ ਹੁਣ ਤੁਹਾਨੂੰ ਹੋਰ ਦੱਸ ਦਿੰਦਾ 6 ਬੰਦੇ ਘੱਟ ਤੋਂ ਘੱਟ ਜਾਂਦੇ ਆ ਮਤਲਬ 6 ਤੋਂ ਮਤਲਬ ਘੱਟ ਨੂੰ ਜਿਵੇਂ 2 ਆ ਅਸੀਂ 2 ਨੂੰ ਨਹੀਂ ਲੈ ਕੇ ਉੱਡਦਾ ਤੇ ਵੇਟਿੰਗ ਹਾਲ ਬਣੇ ਹੋਏ ਇੱਥੇ ਤੁਸੀਂ ਵੇਟ ਕਰ ਸਕਦੇ ਹੋ ਜਦੋਂ ਹੈਲੀਕਾਪਟਰ ਬੰਦੇ ਪੂਰੇ ਹੋ ਗਏ ਫਿਰ ਹੈਲੀਕਾਪਟਰ ਉੱਡੂਗਾ ਸਾਨੂੰ ਲੈ ਕੇ ਤੇ ਉਹ ਉੱਥੇ ਰਹਿ ਗਿਆ ਪਿਛਲੇ ਪਾਸੇ ਜਿਹੜੇ ਉਹ ਦਰਖਤ ਸੀ ਉੱਥੇ ਗੋਬਿੰਦ ਧਾਮ ਹੈ ਇੰਨਾ ਕੁ ਬਾਹਰ ਇਹ ਹੈਲੀਪੈਡ ਬਣਿਆ ਹੋਇਆ ਹੈਗਾ ਇਹ ਆ ਜੀ ਜਿਹੜੇ ਭਾਰੇ ਬੰਦੇ ਨੇ ਉਹਨਾਂ ਨੂੰ ਕਹਿੰਦੇ ਅਲਾਊਡ ਨਹੀਂ ਹੈਗਾ ਵੇਟ ਹੋਣ ਲੱਗ ਗਿਆ ਫਾਈਨਲੀ ਤੇ ਪੈਸੇਂਜਰ ਆ ਗਏ ਤੁਹਾਨੂੰ ਇੱਕ ਗੱਲ ਇੱਥੇ ਹੋਰ ਅਪਡੇਟ ਕਰਦਾ ਜੇ ਥੱਲੋਂ 5 ਪੈਸੇਂਜਰ ਪੂਰੇ ਆ ਤੇ ਉੱਪਰੋਂ 5 ਜਾਣ ਵਾਲੇ ਪੂਰੇ ਆ ਤਾਂ ਹੈਲੀਕਾਪਟਰ ਸਟਾਰਟ ਹੁੰਦਾ ਜਿੱਦਾਂ ਅਸੀਂ ਪਰੇਸ਼ਾਨ ਬੈਠੇ ਆ ਹਾਂਜੀ ਜਿੱਦਾਂ ਅਸੀਂ ਪਰੇਸ਼ਾਨ ਬੈਠੇ ਆ ਅਸੀਂ ਕਹਿ ਰਹੇ ਆ ਆਪਾਂ ਕੱਲ ਜਾਣਾ ਹੈ ਕਿ ਨਹੀਂ ਜਾ ਪਾ ਰਹੇ ਹੋ ਕਹਿੰਦੇ ਅਗਰ ਯਾਤਰੀ ਹੋਣਗੇ ਤਾਂ ਹੀ ਜਾਵਾਂਗੇ ਤਾਂ ਅਦਰਵਾਈਜ਼ ਨਹੀਂ ਜਾ ਪਾਉਂਦੇ ਨਹੀਂ ਜਾਂਦੇ ਹਾਂ ਤੇ ਇਹ ਆ ਟਿਕਟ ਇੱਥੇ ਵੀ ਲੱਗਿਆ ਹੋਇਆ ਟਿਕਟ ਦਾ ਪ੍ਰਾਈਸ ਤੇ 2975 ਰੁਪਏ ਹੈਗਾ ਆਉਣ ਜਾਣ ਦਾ ਸਰ ਆਨੇ ਜਾਣੇ ਦਾ ਕਿਤਨਾ ਹੈ 5950 ਠੀਕ ਹੈ 6000 ਮੰਨ ਸਕਦੇ ਹੋ ਇੱਕ ਪਾਸੇ ਦਾ 3000 ਹੈ ਇਹ ਹੈਲੀਕਾਪਟਰ ਦੀ ਲਿਮਿਟ ਆ ਉਹ 400 ਕਿਲੋ ਦੀ ਆ ਮਤਲਬ ਇਹ 'ਚ 5 ਬੰਦੇ ਵੀ ਬਹਿ ਸਕਦੇ ਉਹਨੇ 'ਚ 6 ਵੀ ਬਹਿ ਸਕਦੇ 4 ਵੀ ਬਹਿ ਸਕਦੇ ਪੈਸੇਂਜਰਾਂ ਦੀ ਲਿਮਿਟ ਨਹੀਂ ਹੈਗੀ ਮਤਲਬ ਵੀ ਕਿੰਨੇ ਬੰਦੇ ਜਾਂ ਕੁਇੰਟਲ ਦੇ 4 ਬੰਦੇ ਆ ਤਾਂ ਇਹ 4 ਨੂੰ ਹੀ ਲੈ ਕੇ ਜਾਊਗਾ 400 ਬੈਗ ਜੇ ਤੁਹਾਡੇ ਕੋਲ ਬੈਗ ਨੇ 7 ਕਿਲੋ ਤੁਹਾਨੂੰ ਅਲਾਊਡ ਹੈ 7 ਕਿਲੋ ਤੋਂ ਜੇ ਉੱਪਰ ਤੁਹਾਡੇ ਕੋਲ ਭਾਰ ਹੋਊਗਾ ਤਾਂ ਉਹਦੇ 70 ਰੁਪਏ ਐਕਸਟਰਾ ਤੋਂ ਪਰ ਕਿਲੋ ਦੇ ਹਿਸਾਬ ਨਾਲ ਲਏ ਜਾਣਗੇ ਜੇ 10 ਕਿਲੋ ਤੁਹਾਡੇ ਕੋਲ ਐਕਸਟਰਾ ਭਾਰ ਹੈ ਤਾਂ 700 ਰੁਪਏ ਐਕਸਟਰਾ ਲਿਆ ਜਾਊਗਾ ਇਹ ਗੱਲ ਦਾ ਵੀ ਧਿਆਨ ਰੱਖਿਓ ਕਾਰਡ ਕੂਡ ਇੱਥੇ ਕੁਛ ਨਹੀਂ ਚੱਲਦਾ ਕੈਸ਼ ਲੈ ਕੇ ਆਇਓ ਸਿਰਫ ਕੈਸ਼ ਦੀ ਟਿਕਟ ਬੁੱਕ ਹੁੰਦੀ ਹੈ
ਫਾਈਨਲੀ ਜਹਾਜ਼ ਦੀ ਟਿਕਟ ਆਪਾਂ ਨੂੰ ਮਿਲ ਗਈ ਜੀ ਤੇ ਹੁਣ ਆਪਾਂ ਬਹੁਤ ਛੇਤੀ ਉੱਡ ਜਾਣਾ ਹੈਗਾ। ਠੀਕ ਹੈ ਭਾਈ ਗੌਰਵ, ਥੈਂਕ ਯੂ। ਇਹ ਟਿਕਟ ਆਪਕੀ ਵਜ੍ਹਾ ਸੇ ਮਿਲਾ ਹੈ, ਅਗਰ ਆਪ ਨਾ ਹੋਤੇ ਤੋ ਮੁਸ਼ਕਲ ਦਾ ਟਿਕਟ। ਵਾਹਿਗੁਰੂ ਜੀ ਕੇ ਜਗ੍ਹਾ ਤੇ ਆਏ ਹੈ ਤੋ ਸਭ ਕੰਮ ਵਾਹਿਗੁਰੂ ਜੀ ਕਰਵਾਏਗੇ, ਜੋ ਵੀ ਕਰਵਾਏ। ਥੈਂਕ ਯੂ ਸੋ ਮਚ, ਫਿਰ ਆਏਗੇ, ਫਿਰ ਕਦੀ ਮਿਲਾਂਗੇ। ਹੈ ਜੀ ਸਰ, ਪੱਕਾ। ਓਕੇ, ਹੁਣ ਭਾਈ ਅਸੀਂ ਜਾ ਰਹੇ ਹਾਂ ਇਹਦੇ ਅੰਦਰ। ਵੈਸੇ ਇਹਦੇ ਅੰਦਰ ਜਾਲੀ ਦੇ ਇਹਦੇ ਅਲਾਊਡ ਨਹੀਂ ਹੈਗਾ, ਤੇ ਜਿਹਦੀ ਟਿਕਟ ਹੁੰਦੀ ਉਹਨੂੰ ਅਲਾਊਡ ਆ, ਤੇ ਉਹ ਬੁਲਾਈ ਜਾਂਦਾ ਸਾਨੂੰ ਹੁਣ ਤਾਂ ਜਾਣਦਾ, ਕਿਉਂਕਿ ਦੂਜੀ ਵਾਰ ਹੈਲੀਕਾਪਟਰ 'ਚ ਚੜ ਰਹੇ ਹਾਂ ਜੀ। ਪਿੱਕ ਲੈਣੀ ਹੈ ਬਾਈ, ਆ ਜਾ ਭਰਾਵਾ ਇੱਥੇ ਆ ਜਾ। ਇੱਕ ਵਾਰ ਪਹਿਲੀ ਵਾਰ ਅਸੀਂ ਆਏ ਸੀ ਜਦੋਂ ਮਾਊਂਟ ਐਵਰੈਸਟ ਸੀਗੇ, ਮਾਊਂਟ ਐਵਰੈਸਟ ਤੋਂ ਵਾਪਸ ਆਏ ਸੀ ਬੇਸ ਕੈਂਪ ਤੋਂ, ਉਦੋਂ ਹੈਲੀਕਾਪਟਰ ਲਿਆ ਸੀ। ਸੈਕਿੰਡ ਟਾਈਮ ਹੈਲੀਕਾਪਟਰ ਹੁਣ ਯੂਜ਼ ਕਰ ਰਹੇ ਹਾਂ, ਤੇ ਦੇਖਦੇ ਹਾਂ ਆਉਣ ਵਾਲਾ ਦੋ ਚਾਰ ਮਿੰਟ 'ਚ। ਲਓ ਜੀ, ਆ ਗਏ ਆਪਣਾ ਜਹਾਜ਼, ਅਤੇ ਇਹ ਗੇੜਾ ਦੇ ਕੇ ਉੱਤਰਦਾ ਇੱਥੇ, ਲੰਬਾ ਗੇੜਾ। ਮਿੰਟ ਇਹ ਜਹਾਜ਼ ਉੱਡ ਰਿਹਾ ਸਾਡਾ ਇੱਥੋਂ, ਇਹ ਬਾਹਰਲਾ ਪਾਸਾ ਰਹਿ ਗਿਆ। ਗੋਬਿੰਦ ਘਾਟ ਤੋਂ ਧਾਮ ਲਈ 1:29 ਦੇ ਜਹਾਜ਼ ਉੱਡੇਗਾ। ਖੁਸ਼ੀ, ਹਾਉ ਯੂ ਫੀਲ? ਗ੍ਰੇਟ। ਬਹੁਤ ਹਾਈਟ 'ਤੇ ਜਾ ਰਿਹਾ, ਆਹ ਥੱਲੇ ਸਾਰਾ ਜੰਗਲ ਰਹਿ ਗਿਆ, ਅਤੇ ਉੱਪਰ ਜਿਉਂ ਜਿਉਂ ਜਹਾਜ਼ ਅੱਗੇ ਨੂੰ ਵੱਧ ਰਿਹਾ ਅਤੇ ਨਾਲ ਨਾਲ ਹਾਈਟ ਲੈ ਰਿਹਾ ਹੈਗਾ। ਉੱਪਰਲੇ ਪਾਸਿਓਂ ਕੋਈ ਰਸਤਾ ਨਹੀਂ ਦਿਖਦਾ, ਸਾਰਾ ਇਹ ਜੰਗਲ ਦੇ ਉੱਪਰ ਦੀ। ਇਹ ਨੀਚੇ ਦੇਖੋ ਦੁਕਾਨਾਂ ਦੁਕਾਨਾਂ ਦਿਖ ਰਹੀਆਂ, ਉਹ ਨਦੀ ਦਿਖ ਰਹੀ ਹੈ। ਜਿੰਨਾ ਵੀ ਇਹ ਨਾ ਸਫ਼ਰ ਕਰਦਾ ਨਦੀ ਦੇ ਉੱਪਰ ਦੀ ਕਰਦਾ, ਦੋਨਾਂ ਪਹਾੜਾਂ ਦੇ ਵਿਚਾਲ ਦੀ ਜਿਹੜੀ ਸਪੇਸ ਹੈਗੀ ਉਹਦੇ ਵਿੱਚੋਂ ਦੀ ਇਹ ਨਾ ਹੈਲੀਕਾਪਟਰ ਉੱਡ ਰਿਹਾ ਹੈਗਾ, ਅਤੇ ਥੱਲੇ ਤੱਕ ਮੈਨੂੰ ਲੱਗਦਾ ਉਸੇ ਸਪੇਸ ਵਿੱਚੋਂ ਦੀ ਜਾਣਾ ਹੈ। ਡਰ ਤਾਂ ਬਿਲਕੁਲ ਵੀ ਲੱਗ ਰਿਹਾ, ਅਤੇ ਸਫ਼ਰ ਬਹੁਤ ਸੋਹਣਾ ਲੰਘ ਰਿਹਾ ਹੈਗਾ। ਨਾਲ ਦੇ ਪੈਸੰਜਰ ਆ ਸਾਡੇ, ਜਦੋਂ ਅਸੀਂ ਨਾ ਮਾਊਂਟ ਐਵਰੈਸਟ ਤੋਂ ਵਾਪਸ ਆਏ ਸੀ ਅਤੇ ਉਹਦੀ ਹਾਈਟ ਬਹੁਤ ਜ਼ਿਆਦਾ ਸੀ, ਅਤੇ ਇਹ ਤਾਂ ਬਹੁਤ ਲੋਅ ਲੈਵਲ 'ਤੇ ਉੱਡ ਰਹੇ ਹੈ। ਇਹ ਹੁਣ ਸਾਈਡ 'ਤੇ ਜਾਂਦਾ ਰਸਤਾ ਦਿਖਦਾ ਹੈ, ਅਤੇ ਮੈਨੂੰ ਲੱਗਦਾ ਪੁੱਲ ਪਿੰਡ ਆ ਗਿਆ, ਅਤੇ ਸਾਈਡ ਤੋਂ ਸਾਰਾ ਪਿੰਡ ਦਿਖਦਾ, ਕਿਉਂਕਿ ਰਸਤੇ ਦੇ ਵਿੱਚ ਇੱਕੋ ਹੀ ਪਿੰਡ ਆਇਆ ਸੀ ਜਦੋਂ ਅਸੀਂ ਤੁਰ ਕੇ ਉੱਪਰ ਗਏ ਸੀਗੇ। ਅਤੇ ਇਹਦਾ ਮਤਲਬ ਗੋਬਿੰਦ ਘਾਟ ਵੀ ਆਉਣ ਵਾਲਾ ਹੀ ਹੋਣਾ ਇੱਕ ਅੱਧੇ ਮਿੰਟ ਦੇ ਵਿੱਚ। ਸਹੀ, 3 ਮਿੰਟ ਲੱਗੇ, ਅਤੇ 3 ਮਿੰਟ ਬਾਅਦ ਸਾਡਾ ਜਹਾਜ਼ ਗੋਬਿੰਦ ਘਾਟ 'ਤੇ ਪਹੁੰਚ ਚੁੱਕਿਆ ਹੈਗਾ। ਆਪਣੇ ਹੈਲੀਪੈਡ ਦਿਖ ਰਿਹਾ ਹੈਗਾ, ਅਤੇ ਜਿੱਥੇ ਜਹਾਜ਼ ਨੇ ਉਤਰਨਾ ਹੈਗਾ ਗੋਬਿੰਦ ਘਾਟ। ਜੀ ਆਪਾਂ ਲੈਂਡ ਹੋ ਚੁੱਕੇ ਹਾਂ, ਲੈਂਡ ਹੋਣ ਦਾ ਟਾਈਮ ਹੀ ਤੁਹਾਨੂੰ ਦਿਖਾਉਂਦੇ, 1:33, 5 ਮਿੰਟ ਤੋਂ ਵੀ ਘੱਟ ਲੱਗਿਆ, ਅਤੇ 5 ਮਿੰਟਾਂ 'ਚ ਸਾਡਾ ਜਹਾਜ਼ ਲੈਂਡ ਹੋ ਗਿਆ ਅੱਗੇ ਗੋਬਿੰਦ ਘਾਟ 'ਤੇ। 14 ਕਿਲੋਮੀਟਰ ਦਾ ਸਫ਼ਰ ਕੱਢਤਾ ਜੀ, 3 ਮਿੰਟਾਂ 'ਚ ਅਸੀਂ ਪਹੁੰਚ ਗਏ ਹਾਂ ਗੋਬਿੰਦ ਘਾਟ ਦੁਬਾਰਾ, ਉਸੇ ਜਗ੍ਹਾ 'ਤੇ ਜਿੱਥੋਂ ਹੇਮਕੁੰਟ ਸਾਹਿਬ ਨੂੰ ਸਫ਼ਰ ਸ਼ੁਰੂ ਕੀਤਾ ਸੀਗਾ। ਅਤੇ ਇੱਥੇ ਹੈਲੀਪੈਡ ਬਣਿਆ ਹੋਇਆ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੇ ਕੋਲ ਹੀ, ਅਤੇ ਬਾਕੀ ਨਾਲ ਨਾਲ ਐਕਸਪੀਰੀਅੰਸ ਸ਼ੇਅਰ ਕਰਦੇ ਹੁਣ ਗੁਰਦੁਆਰਾ ਸਾਹਿਬ ਨੂੰ ਜਾਂਦੇ ਅਸੀਂ, ਕਿਉਂਕਿ ਉੱਥੇ ਰੂਮ ਵਗੈਰਾ ਲੈਣਾ ਹੈਗਾ। ਅਤੇ ਜਿਹੜਾ ਹੈਲੀਕਾਪਟਰ ਦੀ ਰਾਈਡ ਸੀ ਬਹੁਤ ਵਧੀਆ ਅਤੇ ਕੰਫਰਟੇਬਲ ਸੀਗੀ। ਜਦੋਂ ਅਸੀਂ ਐਵਰੈਸਟ ਤੋਂ ਆਏ ਸੀ ਉਦੋਂ ਤਾਂ ਥੋੜ੍ਹਾ ਜਿਹਾ ਡਰ ਲੱਗਿਆ ਸੀਗਾ ਸਾਨੂੰ, ਉਦੋਂ ਪਤਾ ਨਹੀਂ ਚੋਪਰ ਹੋਰ ਸੀਗਾ, ਅਤੇ ਐਤਕੀ ਤਾਂ ਬਹੁਤ ਸਮੂਥ ਹੈ, ਪਤਾ ਹੀ ਨਹੀਂ ਲੱਗਿਆ ਮਤਲਬ ਕਦੋਂ ਇਹ ਥੱਲੇ ਆ ਗਏ। ਹਾਂ, ਬਟ ਜਾਂਦੇ ਹੋਏ ਤੁਸੀਂ ਲੈ ਲਓ ਜ਼ਿਆਦਾ ਵਧੀਆ, ਆਉਂਦੇ ਹੋਏ ਤੁਰ ਕੇ ਆ ਸਕਦੇ ਹੋ, ਅਸੀਂ ਜਾਂਦੇ ਹੋਏ ਨਹੀਂ ਲਿਆ ਤਾਂ ਕਰਕੇ ਸਾਨੂੰ ਥੋੜ੍ਹੀ ਜ਼ਿਆਦਾ ਥਕਾਵਟ ਹੋ ਗਈ। ਜਿਹੜੇ ਵੀ ਬੰਦੇ ਖੱਚਰਾਂ ਖੁਚਰਾਂ 'ਤੇ ਜਾਂਦੇ ਆ ਨਾ, ਅਤੇ ਉਹਨਾਂ ਨੂੰ ਤਾਂ ਇਹ ਵਧੀਆ। 1900 ਰੁਪਇਆ ਕਹਿੰਦੇ ਸੀ, ਖੁਸ਼ੀ ਹੈ ਨਾ, 1900 ਰੁਪਇਆ ਲੈਂਦੇ ਖੱਚਰ ਦਾ, ਅਤੇ ਹਾਂ ਇਹਨੇ ਲਿਆ ਸਾਡੇ ਤੋਂ 3000। 3000 ਰੁਪਇਆ ਕੁਛ ਵੀ ਨਹੀਂ, ਅਤੇ ਖੁਸ਼ੀ ਤੋਂ ਇੰਨਾ ਕੁ ਵੀ ਨਹੀਂ ਤੁਰਿਆ ਜਾ ਰਿਹਾ। ਹੁਣ ਇੱਥੇ ਵੀ ਸਾਹ ਲੈ ਰਹੀ ਆ, ਉਹ ਦੇਖੋ ਮਤਲਬ ਉਹ ਉੱਥੇ ਸੜਕ ਹੈਗੀ, ਇੰਨਾ ਕੁ ਸੜਕ ਤੋਂ ਮੇਨ ਤੋਂ ਹੈਲੀਪੈਡ ਥੱਲੇ ਬਣਿਆ ਹੋਇਆ।
ਹੁਣ ਅਸੀਂ ਪਹੁੰਚ ਗਏ ਮੇਨ ਰੋਡ ਤੇ ਉਹ ਉੱਥੇ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਹੈ ਥੋੜ੍ਹਾ ਜਿਹਾ ਪਹਿਲਾਂ ਥੱਲੇ ਨੂੰ ਕੱਟ ਕਰਦਾ ਹੈਗਾ ਹੈਲੀਪੈਡ ਦੇ ਲਈ ਜੇ ਤੁਸੀਂ ਇੱਥੋਂ ਚੜ੍ਹਨਾ ਤਾਂ ਵੀ 3000 ਰੁਪਏ ਟਿਕਟ ਆ ਇੱਕ ਗੱਲ ਤੁਹਾਨੂੰ ਇੱਥੇ ਹੋਰ ਦੱਸਦਾ ਜੇ ਤੁਸੀਂ ਹੈਲੀਕਾਪਟਰ 'ਤੇ ਨਹੀਂ ਚੜ੍ਹਨਾ ਅਤੇ ਸਿਰਫ ਦੇਖਣਾ ਉੱਤਰਦਾ ਚੜ੍ਹਦਾ ਬੈਸਟ ਵਿਊ ਜੇ ਤੁਸੀਂ ਦੇਖਣਾ ਤਾਂ ਹੋਟਲ ਭਗਤ ਇੱਥੇ ਉੱਪਰਲੇ ਪਾਸੇ ਸੜਕ 'ਤੇ ਇੱਥੋਂ ਸਭ ਤੋਂ ਵਧੀਆ ਵਿਊ ਦਿਖਦਾ ਤੁਹਾਨੂੰ ਮੈਂ ਥੋੜ੍ਹਾ ਜਿਹਾ ਦਿਖਾ ਵੀ ਦਿੰਦਾ ਇੱਧਰਲੇ ਪਾਸੇ ਥੱਲੇ ਹੈਲੀਪੈਡ ਆ ਸਾਰਾ ਕਿਉਂਕਿ ਹੋਰ ਕਿਸੇ ਪਾਸੇ ਨਹੀਂ ਦਿਖਦਾ ਜਿਸ ਦਿਨ ਪਹਿਲਾਂ ਅਸੀਂ ਗੋਬਿੰਦ ਧਾਮ ਲਈ ਹੇਮਕੁੰਡ ਸਾਹਿਬ ਲਈ ਉੱਪਰ ਤੁਰੇ ਸੀ ਨਾ ਉਦਣ ਮੈਂ ਥੱਲਿਓਂ ਦੇਖਿਆ ਸੀ ਮੈਨੂੰ ਪਤਾ ਨਹੀਂ ਸੀਗਾ ਅਤੇ ਮੈਨੂੰ ਹੁਣ ਪਤਾ ਲੱਗਿਆ ਉਹ ਦੇਖੋ ਥੱਲੇ ਹੈਲੀਪੈਡ ਹੈ ਸਾਹਮਣੇ ਵਾਲੇ ਪਾਸੇ ਅਤੇ ਇੱਥੋਂ ਤੁਸੀਂ ਖੜ੍ਹ ਕੇ ਦੇਖ ਸਕਦੇ ਹੋ ਉੱਡਦਾ ਵੀ ਥੱਲੇ ਉੱਤਰਦਾ ਵੀ ਹੈਲੀਕਾਪਟਰ ਤੋਂ ਉੱਤਰ ਕੇ ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਦੂਰ ਆ ਅਤੇ ਤੁਸੀਂ 1 ਕਿਲੋਮੀਟਰ 1.5 ਕਿਲੋਮੀਟਰ ਹੈਗਾ ਗਾ ਅਤੇ ਮਤਲਬ ਟੈਕਸੀ ਕਰਕੇ ਆ ਸਕਦੇ ਹੋ ਇੱਥੇ ਜਾਂ ਵੈਸੇ ਜੇ ਪੈਦਲ ਆਉਣਾ ਤਾਂ ਪੈਦਲ ਵੀ ਆ ਸਕਦੇ ਹੋ ਅਤੇ ਕਿਉਂਕਿ ਜਿਹੜਾ ਹੈਲੀਪੈਡ ਆ ਉੱਪਰਲੇ ਪਾਸੇ ਬਣਿਆ ਹੋਇਆ ਹੈਗਾ ਅਤੇ ਗੁਰਦੁਆਰਾ ਸਾਹਿਬ ਬਿਲਕੁਲ ਨਦੀ ਦੇ ਕਿਨਾਰੇ ਆ ਹੇਠਲੇ ਪਾਸੇ ਅਤੇ ਇਹ ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹਾਂ ਇਹ ਹੈਗਾ ਗੋਬਿੰਦ ਘਾਟ ਅਤੇ ਸਹੀ ਸਾਨੂੰ 45-50 ਮਿੰਟ ਲੱਗੇ ਨੇ ਉੱਥੋਂ ਦੇ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਇੱਥੇ ਪਹੁੰਚਣ ਤੱਕ ਵਿੱਚ ਹੀ ਇਹਦੇ ਟਿਕਟ ਲੈਣ ਦਾ ਟਾਈਮ ਆ ਗਿਆ ਜਿਹੜਾ ਤੁਹਾਨੂੰ ਜਹਾਜ਼ ਦਾ ਟਾਈਮ ਸੀ ਉਹ ਤਾਂ ਤੁਹਾਨੂੰ ਦਿਖਾਈ ਦਿੱਤਾ ਸੀ ਉਹਨੇ ਤਾਂ ਹੈਲੀਕਾਪਟਰ ਨੇ ਸਾਰਾ ਟਾਈਮ ਹੀ ਮੈਨੂੰ ਲੱਗਦਾ 4 ਜਾਂ 5 ਮਿੰਟ ਲਾਏ ਆ ਅਤੇ ਈਜ਼ੀ ਆ ਵਧੀਆ ਬਜ਼ੁਰਗਾਂ ਲਈ ਵਧੀਆ ਖਾਸ ਕਰਕੇ ਜਿਨ੍ਹਾਂ ਨੂੰ ਨਹੀਂ ਤੁਰਿਆ ਜਾਂਦਾ ਹੈ ਨਾ ਖੁਸ਼ੀ ਜਿਵੇਂ ਖੁਸ਼ੀ ਬਜ਼ੁਰਗ ਹੋ ਗਈ ਸੀ ਇਹ ਤੋਂ ਵੀ ਨਹੀਂ ਤੁਰਿਆ ਜਾਂਦਾ ਸੀਗਾ ਤਾਂ ਕਰਕੇ ਅਸੀਂ ਉਹਦੇ 'ਤੇ ਆ ਗਏ ਗੁਰਦੁਆਰਾ ਸਾਹਿਬ ਹੁਣ ਅਸੀਂ ਗੋਬਿੰਦ ਘਾਟ ਪਹੁੰਚ ਗਏ ਹਾਂ ਇਹ ਉੱਪਰ ਪੁਲ ਹੈਗਾ ਜਿੱਥੋਂ ਦੀ ਗੱਡੀਆਂ ਜਾਂਦੀਆਂ ਉਹ ਪਿੰਡ ਲਈ ਅਤੇ ਹੁਣ ਇੱਥੇ ਕਮਰਾ ਵਗੈਰਾ ਦੇਖਦੇ ਹਾਂ ਰੈਸਟ ਕਰਨੀ ਇੱਥੇ ਅਤੇ ਅਗਲੇ ਵਲੌਗ 'ਚ ਤੁਹਾਨੂੰ ਦਿਖਾਉਣਾ ਹੈਗਾ ਜਿਹੜਾ ਇੰਡੀਆ ਦਾ ਲਾਸਟ ਵਿਲੇਜ ਹੈ ਇੱਧਰ ਹੇਮਕੁੰਡ ਸਾਹਿਬ ਵੱਲ ਪਹਾੜ ਆ ਜਾਂਦੇ ਉੱਧਰ ਦਾ ਅਤੇ ਇੱਕ ਹੋਰ ਰਸਤਾ ਜਾਂਦਾ ਬਦਰੀਨਾਥ ਨੂੰ ਅਤੇ ਉੱਥੇ ਇੰਡੀਆ ਦਾ ਲਾਸਟ ਵਿਲੇਜ ਆ ਉਦੋਂ ਅੱਗੇ ਬਾਰਡਰ ਆ ਜਾਂਦਾ ਹੈਗਾ ਅਤੇ ਉਹ ਤੁਹਾਨੂੰ ਦਿਖਾਵਾਂਗੇ ਇੱਧਰ ਦਾ ਦਰਬਾਰ ਸਾਹਿਬ ਇੱਥੇ ਰਿਹਾਇਸ਼ ਲਈ ਕਿੱਥੇ ਕਮਰੇ ਆ A to Z ਇਹ ਵੀ ਵਲੌਗ ਬਣਾਇਆ ਹੋਇਆ ਉੱਪਰ ਤੁਹਾਡੇ ਆਈ ਬਟਨ ਆ ਰਹੇ ਹੈਗਾ ਮੈਨਸ਼ਨ ਆ ਰਹੇ ਆ ਅਤੇ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਜੇ ਇੱਧਰਲੇ ਪਾਸੇ ਨਾ ਮੌਸਮ ਦਾ ਬਿਲਕੁਲ ਵੀ ਭਰੋਸਾ ਨਹੀਂ ਰਹਿੰਦਾ ਅਤੇ ਹੁਣ ਦੇਖ ਲਓ ਮਿੰਟੀ ਦੀ ਕਣੀਆਂ ਸਟਾਰਟ ਹੋ ਗਈਆਂ ਅਤੇ ਸ਼ਾਇਦ ਭਾਰੀ ਮੀਂਹ ਵੀ ਨਾ ਆਜੇ ਅਤੇ ਹੁਣ ਆਪਾਂ ਆਪਣੇ ਕੰਮ ਕਰਨੇ ਇੱਕ ਤਾਂ ਗਠੜੀ ਘਰ 'ਚ ਬੈਗ ਜਮ੍ਹਾਂ ਕਰਾ ਕੇ ਗਏ ਸੀ ਉਹ ਲੈਣੇ ਆ ਜਾਂਦੇ ਹੋਏ ਅਤੇ ਇੱਕ ਆਪਾਂ ਆਪਣਾ ਲੈਪਟਾਪ ਲੈਣਾ ਲੈਪਟਾਪ ਇੱਧਰ ਮੇਨ ਔਫਿਸ 'ਚ ਜਮ੍ਹਾਂ ਹੋਇਆ ਸੀਗਾ ਇਨਕੁਆਇਰੀ ਔਫਿਸ ਦੇ ਨਾਲ ਹੀ 1 ਨੰਬਰ ਕਾਊਂਟਰ 'ਤੇ ਕਮਰੇ ਮਿਲਦੇ ਆਪਾਂ ਨੂੰ ਸਤਿ ਸ਼੍ਰੀ ਅਕਾਲ ਜੀ ਇਹ ਜਤਿੰਦਰ ਸਿੰਘ ਜੀ ਨੇ ਜੀ ਅਤੇ ਭੇਟ ਵਾਲੇ ਰੂਮ ਆਪਣੇ ਕੋਲ ਕਿਹੜੇ ਕਿਹੜੇ ਹੁੰਦੇ ਆ ਜੀ ਇੱਕ 2000 ਵਾਲੀ ਅੱਛਾ 1000 ਰੁਪਏ ਕਮਰਾ ਜੀ ਅਤੇ ਅਲੱਗ ਅਲੱਗ ਇਹ ਤੁਸੀਂ ਲੈ ਸਕਦੇ ਹੋ ਅਤੇ ਭੇਟ ਵਾਲੇ ਕਮਰੇ 2000 ਦੁਪਹਿਰ 2 ਵਜੇ ਤੱਕ ਮਿਲਦੇ ਆ ਇਹ 2 ਵਜੇ ਤੱਕ ਮਿਲਦੇ ਜਾਂ 2 ਵਜੇ ਤੋਂ ਬਾਅਦ 2 ਵਜੇ ਸ਼ੁਰੂ ਹੁੰਦੇ ਆ ਇਹ 2 ਵਜੇ ਕਮਰੇ ਸ਼ੁਰੂ ਹੁੰਦੇ ਆ ਜੀ 2 ਵਜੇ ਤੋਂ ਪਹਿਲਾਂ ਹੀ ਤੁਸੀਂ ਲੈ ਸਕਦੇ ਬਾਕੀ ਇਹਨਾਂ ਦਾ ਸਪੈਸ਼ਲੀ ਅਸੀਂ ਬਹੁਤ ਥੈਂਕ ਯੂ ਕਰਦੇ ਹਾਂ ਅਤੇ ਇਹਨਾਂ ਨੇ ਅੱਜ ਸਪੈਸ਼ਲੀ ਸਾਡਾ ਮਾਣ ਸਤਿਕਾਰ ਕਰਦੇ ਸਾਨੂੰ ਮਤਲਬ ਕਮਰੇ ਦਾ ਪ੍ਰਬੰਧ ਕੀਤਾ ਸਾਡੇ ਲਈ ਸਪੈਸ਼ਲ ਥੈਂਕ ਯੂ ਬਾਈ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ ਲੈਪਟੋਪ ਮੈਂ ਲੈ ਲਿਆ ਸੀ ਚਾਰਜਰ ਭੁੱਲ ਗਿਆ ਸੀਗਾ ਅਤੇ ਮੈਨੂੰ ਯਾਦ ਹੀ ਨਹੀਂ ਰਿਹਾ ਲੈਣਾ ਅਤੇ ਹੁਣ ਲਿਆ ਕੇ ਦੇ ਰਹੇ ਆ ਬਾਈ ਜੀ ਚਾਰਜਰ ਅਤੇ ਹੇਮਕੁੰਡ ਸਾਹਿਬ ਦਾ ਜਿਹੜਾ ਪੂਰਾ ਟਰੱਸਟ ਹੈ ਇਹਦਾ ਅਸੀਂ ਦਿਲੋਂ ਧੰਨਵਾਦ ਕਰਦੇ ਇਹਨਾਂ ਨੇ ਸਾਡਾ ਇੱਥੇ ਆਇਆਂ ਦਾ ਇੰਨਾ ਮਾਣ ਸਤਿਕਾਰ ਕੀਤਾ ਕੁਛ ਪਹਿਲਾਂ ਤੋਂ ਵਲੌਗਸ ਦੇਖਦੇ ਸੀ ਅਤੇ ਕੁਛ ਜਦੋਂ ਇੱਥੇ ਇਹਨਾਂ ਨੂੰ ਆ ਕੇ ਪਤਾ ਲੱਗਿਆ ਅਤੇ ਕਮਰਿਆਂ ਤੋਂ ਲੈ ਕੇ ਸਾਰਾ ਕੁਛ ਮਤਲਬ ਸਾਨੂੰ ਅਸੀਂ ਸੋਚ ਕੇ ਨਹੀਂ ਆਏ ਸੀ ਵੀ ਇੰਨਾ ਇੱਜ਼ਤ ਮਾਣ ਕਰਨਗੇ ਅਤੇ ਥੈਂਕ ਯੂ ਜੀ ਥੈਂਕ ਯੂ ਸਰ ਥੈਂਕ ਯੂ ਹਾਂਜੀ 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 ਇਹੀ ਸੀ ਥੈਂਕ ਯੂ ਸੋ ਮੱਚ ਥੈਂਕ ਯੂ ਉੱਥੋਂ ਦੇ ਜਿਹੜੇ ਹੇਮਕੁੰਡ ਟਰੱਸਟ ਦੇ ਮੈਨੇਜਰ ਸਬ ਮੈਨੇਜਰ ਸਤਨਾਮ ਸਿੰਘ ਜੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ ਧੰਨਵਾਦ ਅਤੇ ਸਾਰਿਆਂ ਨੇ ਪੂਰੇ ਟਰੱਸਟ ਨੇ ਬਹੁਤ ਸਾਰਾ ਪਿਆਰ ਦਿੱਤਾ ਇੱਥੋਂ ਪਿੰਨੀ ਪ੍ਰਸ਼ਾਦ ਮਿਲਦਾ ਹੈਗਾ ਜੇ ਪਿੰਨੀ ਪ੍ਰਸ਼ਾਦ ਲੈਣਾ ਤੁਸੀਂ 2 ਨੰਬਰ ਕਾਊਂਟਰ 'ਤੇ ਪਹਿਲਾਂ ਰਸੀਦ ਕੱਟਦੀ ਹੈ ਇੱਥੇ ਸੇਵਾ ਲੰਗਰ ਇਮਾਰਤਾਂ ਵੀ ਲਿਖਿਆ ਹੋਇਆ ਅਤੇ ਇੱਥੋਂ ਰਸੀਦ ਕਟਾ ਕੇ 4 ਨੰਬਰ ਕਾਊਂਟਰ ਤੋਂ ਬਾਅਦ 'ਚੋਂ ਪ੍ਰਸ਼ਾਦ ਲੈ ਸਕਦੇ ਹੋ ਬਾਈ 4 ਨੰਬਰ ਕਾਊਂਟਰ ਤੋਂ ਹੀ ਲੈਣਾ ਪਰ ਇੱਥੇ ਕੱਟਦਾ ਹੈ ਨਾ ਰਸੀਦ ਇੱਥੇ ਕੱਟਦੀ ਹਾਂਜੀ ਠੀਕ ਹੈ ਇਹ ਨਾ ਸਰੋਪਾ ਵੀ ਸਰੋਪਾ ਹੁੰਦਾ ਜੀ ਅੱਛਾ ਜਿਹੜਾ ਬੰਦਾ ਜੀ 500 ਦੀ ਜੇ ਆਪਾਂ ਰਸੀਦ ਕਟਾਉਂਦੇ ਤਾਂ ਸਰੋਪਾ ਵੀ ਮਿਲਦਾ ਅਤੇ ਉੱਧਰੋਂ ਲੈ ਸਕਦੇ ਹੋ ਮੈਂ ਤੁਹਾਨੂੰ ਦਿਖਾ ਦੇਣਾ ਇਹ ਲੰਗਰ ਹਾਲ ਦੇ ਕੋਲ ਹੀ ਆ ਸਾਰਾ ਕੁਛ ਇੱਥੇ ਲਿਖਿਆ ਵੀ ਹੋਇਆ ਪਿੰਨੀ ਪ੍ਰਸ਼ਾਦ ਲੰਗਰ ਹਾਲ ਦੇ ਵਿੱਚ ਹੀ ਆ ਸਾਹਮਣੇ ਵਾਲੇ ਪਾਸੇ ਉਹ 4 ਨੰਬਰ ਕਾਊਂਟਰ ਆ
ਤੇ ਉੱਥੋਂ ਪਿੰਨੀ ਪ੍ਰਸ਼ਾਦ ਲੈਣਾ ਉਹ ਜਾਣ ਲੱਗੇ ਅਸੀਂ ਲਵਾਂਗੇ ਮੈਂ ਤੁਹਾਨੂੰ ਵੈਸੇ ਦਿਖਾ ਰਿਹਾ ਤੇ ਹੁਣ ਅਸੀਂ ਕਮਰੇ 'ਚ ਚੱਲੇ ਹਾਂ ਥੱਕੇ ਹੋਏ ਹਾਂ ਤੇ ਆਰਾਮ ਕਰਦੇ ਹਾਂ ਇੱਥੇ ਇੱਥੋਂ ਮਿਲਦਾ ਜੀ ਪਿੰਨੀ ਪ੍ਰਸ਼ਾਦ ਇਹ ਜ਼ਰੂਰ ਲੈ ਕੇ ਜਾਇਓ ਜਦੋਂ ਵੀ ਇੱਥੇ ਆਉਂਗੇ ਆ ਗੋਬਿੰਦ ਘਾਟ ਦੇ ਬਾਹਰ ਦਾ ਬਾਜ਼ਾਰ ਤੇ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਉਸ ਵਲੌਗ ਤੇ ਅਸੀਂ ਹੁਣ ਆਪਣੀ ਫੈਮਿਲੀ ਲਈ ਕੁਛ ਯਾਦਗਾਰਾਂ ਲੈ ਕੇ ਜਾਣੀਆਂ ਨੇ ਪਿੰਡ ਨੂੰ ਕਿਉਂਕਿ ਕੱਲ੍ਹ ਨੂੰ ਅਸੀਂ ਇੱਥੋਂ ਚੱਲ ਜਾਣਾ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਆਏ ਸੀ ਜ਼ਿਆਦਾਤਰ ਸਮਾਨ ਵੀ ਹੇਮਕੁੰਟ ਸਾਹਿਬ ਨਾਲ ਹੀ ਸੰਬੰਧਿਤ ਹੁੰਦਾ ਕਿਉਂਕਿ ਜਿੰਨੀ ਵੀ ਸੰਗਤ ਆਉਂਦੀ ਹੈ ਨਾ ਸਾਰੀ ਇੱਕ ਯਾਦਗਾਰਾਂ ਲੈ ਕੇ ਜਾਂਦੀ ਹੈ ਜਦੋਂ ਕੋਈ ਹੇਮਕੁੰਟ ਸਾਹਿਬ ਲਿਖਿਆ ਜਾਂ ਯਾਦਗਾਰ ਕੋਈ ਵੀ ਹੋਵੇ ਹੇਮਕੁੰਟ ਸਾਹਿਬ ਤੇ ਆਪਾਂ ਬਈ ਫੈਮਿਲੀ ਲਈ ਲੈ ਕੇ ਜਾਣੇ ਆ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਸਾਡੀ ਜਿਹੜੀ ਦੁਕਾਨ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਹਾਂਜੀ ਹਾਂਜੀ ਇਹ ਜ਼ਰੂਰ ਦੱਸ ਦਿਓ ਇਹਨਾਂ ਜੀ ਘੱਟੋ ਘੱਟ ਹੇਮਕੁੰਟ ਸਾਹਿਬ ਆਉਂਦੇ ਹੋਏ 25 ਸਾਲ ਹੋ ਗਏ ਆ ਅੱਛਾ ਜੀ ਸਭ ਤੋਂ ਪੁਰਾਣੀ ਸਾਡੀ ਸ਼ੋਪ ਹੈ ਪਹਿਲਾਂ ਸਾਡੀ ਸ਼ੋਪ ਹੇਮਕੁੰਟ ਸਾਹਿਬ ਗੁਰਦੁਆਰਾ ਗੋਬਿੰਦ ਘਾਟ ਦੇ ਅੰਦਰ ਹੋਇਆ ਕਰਦੀ ਸੀ ਅੱਛਾ ਜੀ ਹੁਣ ਸਾਡੀਆਂ ਦੋ ਦੁਕਾਨਾਂ ਵਾ 2013 ਵੇਲੇ ਵੀ ਇੱਥੇ ਹੀ ਸੀ 2013 ਵੇਲੇ ਵੀ ਇੱਥੇ ਸੀਗੇ ਮਹਾਰਾਜ ਦੀ ਕਿਰਪਾ ਵਾ ਪੂਰੀ ਗੁਰੂ ਰਾਮਦਾਸ ਦੀ ਸਿਰਫ ਸਾਡਾ ਜਿਹੜਾ ਮਾਲੀ ਨੁਕਸਾਨ ਹੋਇਆ ਸੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਅੱਛਾ ਸਿੰਘ ਜੀ ਮਹਾਰਾਜ ਨੇ ਸੱਚੇ ਪਾਤਸ਼ਾਹ ਮਿਹਰ ਕੀਤੀ ਅਸੀਂ ਫਿਰ ਉਸ ਤਰ੍ਹਾਂ ਹੀ ਕੰਮ ਸਟੈਂਡ ਕੀਤਾ ਬਹੁਤ ਮਿਹਰ ਆ ਇੱਥੇ ਜਿਹੜਾ ਵੀ ਆਉਂਦਾ ਝੋਲੀਆਂ ਭਰ ਕੇ ਜਾਂਦਾ ਪੰਜਾਬ ਤੋਂ ਕਿੱਥੋਂ ਤੁਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਜੀ ਅੰਮ੍ਰਿਤਸਰ ਤੋਂ ਹਾਂਜੀ ਫਾਈਨਲੀ ਆ ਗਏ ਜੀ ਆਪਾਂ ਆਪਣੇ ਕਮਰੇ ਦੇ ਵਿੱਚ ਇਹ ਰੂਮ ਦਿੱਤਾ ਅੱਜ ਸਾਨੂੰ ਜਿਹੜਾ ਇਸ ਤੋਂ ਪਹਿਲਾਂ ਸੀਗਾ ਆਪਣੇ ਕੋਲੇ ਉਹ 2000 ਵਾਲਾ ਸੀਗਾ ਇਹ ਰੂਮ ਦਾ ਆਪਾਂ ਪੇ ਕੀਤਾ 1000 ਰੁਪਿਆ ਤੋਂ ਬਾਹਰ ਦਾ ਵਿਊ ਤੇ ਇਹ ਵੀ ਤੁਹਾਨੂੰ ਦਿਖਾ ਦਾਂ ਥੋੜਾ ਜਿਹਾ ਆਹ ਸਾਰੀ ਪੁਰਾਣੀ ਇਮਾਰਤ ਹੈ ਪਹਿਲਾਂ ਵਾਲੀ ਜਿਹੜੇ ਮਤਲਬ 2013 ਦੇ ਜਿਹੜੇ ਹੜ ਆਏ ਸੀ ਉਸ ਤੋਂ ਪਹਿਲਾਂ ਦੀ ਇਮਾਰਤ ਹੈ ਸਾਰੀ ਆ ਦਰਬਾਰ ਸਾਹਿਬ ਆ ਗਿਆ ਤੇ ਉਹ ਪਰਪੋਲਾ ਗਏ ਜਿੱਥੋਂ ਆਪਾਂ ਆਏ ਹਾਂ ਪਿੰਡ ਨੂੰ ਜਾਂਦਾ ਜਿਹੜਾ ਤੁਹਾਨੂੰ ਦੱਸਿਆ ਇਹ ਇੱਧਰਲੀ ਇਮਾਰਤ 'ਚ 2000 ਵਾਲੇ ਕਮਰੇ ਸਾਹਮਣੇ ਵਾਲੀ ਜੇ ਆਪਾਂ ਪਹਿਲਾਂ ਲਿਆ ਸੀਗਾ ਪਿਛਲੇ ਵਲੌਗ 'ਚ ਦੇਖ ਆਇਓ ਤੇ ਨੀਚੇ ਇਹਦੇ ਥੱਲੇ ਲੰਗਰ ਹਾਲ ਹੈ ਦਰਬਾਰ ਹਾਲ ਦੇ ਇੱਥੇ ਆਪਾਂ ਨੂੰ ਇਹ ਕਮਰਾ ਮਿਲਿਆ ਹੋਇਆ ਹੈਗਾ ਤੇ ਵਧੀਆ ਵੈਸੇ ਸਾਫ਼ ਸੁਥਰਾ ਇਹ ਵੀ ਮਸਾਂ ਦਿੰਦੇ ਆ ਕਿਉਂਕਿ ਕਮਰੇ ਬੁੱਕ ਬਹੁਤ ਛੇਤੀ ਹੋ ਜਾਂਦੇ ਆ ਅਸੀਂ ਆਪਣਾ ਇਸਦਾ ਵਲੌਗ ਜਿਹਦੇ 'ਚ ਗੋਬਿੰਦ ਧਾਮ ਤੋਂ ਲੈ ਕੇ ਗੋਬਿੰਦ ਘਾਟ ਤੱਕ ਦਾ ਤੁਹਾਨੂੰ ਸਫ਼ਰ ਦੱਸੇਗਾ ਕਿ ਜੇ ਤੁਸੀਂ ਹੈਲੀਕਾਪਟਰ ਰਾਹੀਂ ਆਉਣਾ ਤਾਂ ਕਿਵੇਂ ਆ ਸਕਦੇ ਹੋ ਅਤੇ ਮੈਂ ਫਿਰ ਦੁਬਾਰਾ ਤੁਹਾਨੂੰ ਸਭ ਨੂੰ ਕਹਿੰਦਾ ਜੇ ਤੁਹਾਡੇ ਨਾਲ ਕੋਈ ਬਜ਼ੁਰਗ ਤੁਹਾਡੇ ਮਾਤਾ ਤੁਹਾਡੇ ਫਾਦਰ ਮਦਰ ਕੋਈ ਵੀ ਰਿਲੇਟਿਵ ਹੈ ਤੁਹਾਡਾ ਮਤਲਬ ਉਹ ਤੁਰ ਨਹੀਂ ਸਕਦੇ ਤਾਂ ਖੱਚਰ ਨੂੰ ਕਿਤੇ ਜ਼ਿਆਦਾ ਵਧੀਆ ਤੁਸੀਂ ਇਹ ਚੀਜ਼ ਕਰ ਸਕਦੇ ਹੋ ਕਿਉਂਕਿ 1100-1200 ਰੁਪਏ ਹੀ ਜ਼ਿਆਦਾ ਹੈਗਾ ਅਤੇ ਹੈਲੀਕਾਪਟਰ 'ਤੇ ਆ ਸਕਦੇ ਹੋ ਅਸੀਂ ਵੀ ਸੋਚ ਰਹੇ ਹਾਂ ਹੁਣ 2 ਮਹੀਨੇ ਬਾਅਦ ਜਾਂ 1.5 ਮਹੀਨੇ ਬਾਅਦ ਦੁਬਾਰਾ ਫਿਰ ਆਵਾਂਗੇ ਅਸੀਂ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਵਾਂਗੇ ਮੈਂ ਬਹੁਤ ਨਿੱਕਾ ਜਿਹਾ ਸੀਗਾ ਜਦੋਂ ਮੈਨੂੰ ਹੇਮਕੁੰਟ ਸਾਹਿਬ ਲੈ ਕੇ ਆਏ ਉਦੋਂ ਉਹ ਲੈ ਕੇ ਆਏ ਸੀਗੇ ਅਤੇ ਹੁਣ ਸਾਡੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਪੇਰੈਂਟਸ ਨੂੰ ਘਮਾਉਣਾ ਸਰਵਣ ਬੁੱਤ ਬਣ ਕੇ ਹੈ ਨਾ ਕਿ ਜੇ ਉਹ ਨਹੀਂ ਕਰ ਸਕਦੇ ਮਤਲਬ ਉਹ ਨਹੀਂ ਤੁਰ ਸਕਦੇ ਤਾਂ ਅਸੀਂ ਉਹਨਾਂ ਨੂੰ ਫੈਸਿਲਿਟੀ ਦੇ ਕੇ ਕਰ ਸਕਦੇ ਹਾਂ ਸੋ ਉਹਨਾਂ ਨਾਲ ਵੀ ਵਲੌਗ ਆਪਾਂ ਪਾਵਾਂਗੇ ਜਦੋਂ ਉਹਨਾਂ ਨੂੰ ਲੈ ਕੇ ਆਵਾਂਗੇ ਫਿਲਹਾਲ ਆਪਾਂ ਅਗਲੇ ਵਲੌਗ 'ਚ ਜਾਵਾਂਗੇ ਮਾਨਾ ਪਿੰਡ ਜਿਹੜਾ ਲਾਸਟ ਪਿੰਡ ਹੈਗਾ ਇੰਡੀਆ ਦਾ ਅਤੇ ਉੱਤਰਾਖੰਡ ਦੇ ਵਿੱਚ ਪੈਂਦਾ ਤਿੱਬਤ ਦਾ ਅਤੇ ਚਾਈਨਾ ਦਾ ਬਾਰਡਰ ਲੱਗ ਜਾਂਦਾ ਉਹ ਤੁਹਾਨੂੰ ਪਿੰਡ ਦਿਖਾਵਾਂਗੇ ਅਤੇ ਖੁਸ਼ੀ ਨੂੰ ਦਵਾਈ ਦਵੂਈ ਦਵਾਉਂਦੇ ਹਾਂ ਹੁਣ ਠੀਕ ਹੋ ਜੇ ਥੋੜ੍ਹੀ ਜਿਹੀ ਅਤੇ ਬਾਕੀ ਮਿਲਦੇ ਹਾਂ ਹਾਂਜੀ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਗੁੱਡ ਬਾਏ।